बिस्मिल्लाह रहमान रहीम। अस्सलाम वालेकुम। बाबा फरीद रहमतुल्लाह अलैह दा उर्स अजकल जारी है। बाबा फरीदुद्दीन गंज शकर उन्हां दी जात नाल बड़ियां करामतां जुड़ियां होईयां ने। 1173 विच वो कोठेवाल मुल्तान दे नेड़े इक थां है, उत्थे पैदा होए। उन्हां दे वटके गजनी अफगानिस्तान तों आए सन और फिर पंजाब दी धरती नूं भाग लगणे सन, ते बाबा फरीद इत्थे जम्मे और पहले सूफी शायर उन्होंने आख्या जाता है। असं बाबा फरीद की हयाती ते चानण पाँगे, नाले असी उस चानण च कुछ लहर जज़ब भी करांगे, क्योंकि बाबा फरीद की सारी हयाती अमल न भरी हुई है। उन्हों की शायरी जिड़ी कि सूफियाना शायरी के हवाले नाल, पहले सूफी शायर असं उन्होंने आखते हैं, उन्होंने जिड़िया सूफियाना इलामत वजह कीतियाँ, अज भी वह ही इलामती निज़ाम रायज है। और जड़ियाँ के जिस तरह रूह नू गोटी कहना और बाकी भी, तो बाबा फरीद का कलाम जड़ा है, उन्होंने हर एक श्लोक सगों एक अखर जड़ा है वह रहनुमाई करता है। बंदे की रब नाल जुड़न की गल करता है, इंसानियत की खिदमत करन की गल करता है। बाबा फरीद ने अकायद के हवाले नाल कितनी गल नहीं की, मजहबी अफकार के हवाले नाल बहुत ज़्यादा नहीं लिखा, लेकिन एक अखलाकी निज़ाम, भरपूर इखलाकी निज़ाम दिता। और इखलाकी निज़ाम से ही मुआशरे की बुनियाद उस्तवार होंगी है। और शरीयत के बड़े पाबंद सन, पर उन्होंने उस तरह के वाज उस तरह तबलीगा नहीं कीतिया, सगों अमल करके दसिया। और उन्होंने हर श्लोक जोड़ा है वह एक हुक्म नाल शुरू होंगे और वह हुक्म अपनी जात नूं देंदे ने, क्यों जे असी साढ़े बहुत सारे लोग ऐसे ने, असी सारे ही शायद ऐसे हाँ कि असी हुक्म दूजियां लई ते लागू करने हैं, पर अपनी जात ते लागू नहीं करते। उठ फरीदा सुत्या झाड़ू दे मसीत, तू सुता रब जागदा तेरी डाढ़े नाल फरीद। हुणे जिहड़ा अपने आप नूं कहा है, इंसान नूं कहा है, हर फर्द नूं कहा है कि बंदा जिहड़ा जग विच आ के भुल जांदा है अपने रब नूं, अपने पैदा करन वाले नूं, और गफलत दी नींद विच खो के अपने मकसद नूं छड्ड दिंदा है, उह उठे क्योंकि उदा रब, उदा मालिक, उदा महबूब हर वेले उन्हें वेख रहा है। तो झाड़ू मसीत विच दे क्योंकि जग मसीत वांगू बना दे, जिदे कितरे कोई मिट्टी ना आवे, दिलां विच मिट्टी ना होवे, कोई हवस, कोई बुराई, कोई हसद ना रहे, ये दिल भी शीशे वांग हो जाए। ये धरती साढ़े नाल बड़े ही सोहने और उचेचे गुलूकार ने, जिहड़े अज बाबा फरीद दे कलाम नाल इस महफल नूं होर सोहना करेंगे। ते सब तो पहला उस्ताद ताहिर इकबाल, उस्ताद ने उन्हां दे नां दे नाल ही उस्ताद लगा होया है। और ये उन्हां दी गायकी जो तुसीं सुनोगे तो तुहानूं उन्हां दी उस्तादी नज़र आएगी। बहुत सोहना गाते ने, गज़ल गीत हर तरह की सिनफ च उन्होंने गाया और कमाल किया। उन्हां दे नाल उन्हां दे पुत्र भी, ते असीं अकील ताहिर कोल भी सुनांगे और उस्ताद ताहिर इकबाल को नूं असीं देखते हैं सानूं पहले की सुनांगे। झाड़ू दे
चाड़ू दे मसीह, चाड़ू दे मसीह, माशाल्लाह। बड़ी नवीन वेकली तर्स और बहुत सोहना कलाम। जाहिर है कलाम ऐसा है कि बाबा फरीद का जो बंदा सुनता है वो फिर मन कितने गवाच जाता है और अपना मुहासबा भी कर लग पैंदा कि क्या असी ओह जा जीवन कर रहे हैं जिहड़ा साढ़े सूफिया ने किया और अमल करके दसिया कि नामुमकिन नहीं एह जहा जीवन करना एह जी हयाती गुजारना। बाबा फरीद नू गंज शकर उन्होंने नाँ के नाल लाया जाता है और ये हवाले नाल भी बड़िया करामात ने आख्या जाता है कि जो बाबा फरीद निके सन तो उन्होंने वालदा उन्होंने नमाज का पाबंद करने उन्होंने मसले थले शक्कर रख देनिया सन
ਔਰ ਸ਼ੱਕਰ ਉਸ ਦੌਰ ਦੀ ਮਿਠਾਈ ਵੀ ਸੀ, ਨਾਲ ਇਹ ਵੀ ਕਿ ਬੱਚੇ ਜਿਹੜੇ ਨੂੰ ਬੱਚੇ ਨੂੰ ਇੱਕ ਇਨਾਮ ਦਾ ਮਕਸਦ ਵੀ ਪਤਾ ਲੱਗਿਆ ਕਿ ਜਦੋਂ ਚੰਗਾ ਕੰਮ ਕਰਦਾ ਬੰਦਾ ਤਾਂ ਇਨਾਮ ਲੱਭਦਾ ਰੱਬ ਵੱਲੋਂ, ਰੱਬ ਰਾਜ਼ੀ ਹੁੰਦਾ। ਔਰ ਇੱਕ ਵਾਰੀ ਕਿਤੇ ਉਹ ਬਾਹਰ ਗਏ ਸਨ ਔਰ ਉਹਨਾਂ ਦੀ ਵਾਲਦਾ ਉਹ ਸ਼ੱਕਰ ਰੱਖਣਾ ਭੁੱਲ ਗਈਆਂ, ਅਤੇ ਉੱਥੇ ਨਮਾਜ਼ ਦਾ ਵੇਲਾ ਹੋ ਗਿਆ ਔਰ ਉੱਥੇ ਉਹਨਾਂ ਨੇ ਨਮਾਜ਼ ਪੜ੍ਹੀ, ਅਤੇ ਜਦੋਂ ਮਸੱਲਾ ਚੁੱਕ ਕੇ ਤੱਕਿਆ ਤਾਂ ਸ਼ੱਕਰ ਮੌਜੂਦ ਸੀ। ਇੱਥੋਂ ਉਹਨਾਂ ਦੀ ਵਾਲਦਾ ਨੂੰ ਪਤਾ ਲੱਗਿਆ ਕਿ ਇੱਥੇ ਵਾਕਈ ਰੱਬ ਦਾ ਕਰਮ ਹੈ ਉਹਨਾਂ 'ਤੇ ਔਰ ਕੁਦਰਤ ਨੇ ਉਹਨਾਂ 'ਤੇ ਜਿਹੜਾ ਇੱਕ ਖਾਸ ਰੂਹਾਨੀਅਤ ਦੇ ਹਵਾਲੇ ਨਾਲ ਕਰਮ ਕੀਤਾ, ਕਿਉਂਕਿ ਉਹਨਾਂ ਨੂੰ ਪੈਦਾਇਸ਼ੀ ਵਲੀ ਆਖਿਆ ਜਾਂਦਾ ਔਰ ਨਿੱਕਿਆਂ ਹੁੰਦਿਆਂ ਤੋਂ ਹੀ ਕਰਾਮਤਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀ। ਇਸੇ ਤਰ੍ਹਾਂ ਇੱਕ ਵਾਰੀ ਕਹਿੰਦੇ ਨੇ ਕਿ ਕੁਛ ਊਂਠਾਂ ਵਾਲੇ ਚੀਨੀ ਦੀਆਂ ਬੋਰੀਆਂ ਲੈ ਕੇ ਜਾ ਰਹੇ ਸਨ, ਅਤੇ ਜਦੋਂ ਬਾਬਾ ਫਰੀਦ ਨੇ ਉਹਨਾਂ ਕੋਲ ਕੁਛ ਪੁੱਛਿਆ ਕਿ ਤੁਸੀਂ ਇਹਦੇ ਵਿੱਚ ਕੀ ਲੈ ਕੇ ਜਾ ਰਹੇ ਹੋ, ਤਾਂ ਉਹਨਾਂ ਨੇ ਕਿਹਾ ਜੀ ਅਸੀਂ ਲੂਣ ਲੈ ਕੇ ਜਾ ਰਹੇ ਹਾਂ। ਜਦੋਂ ਮੰਜ਼ਿਲ 'ਤੇ ਜਾ ਕੇ ਉਹਨਾਂ ਤੱਕਿਆ ਤਾਂ ਉਹਨਾਂ 'ਚ ਖੰਡ ਚੀਨੀ ਨਹੀਂ ਸੀ, ਸਗੋਂ ਸਾਰਾ ਹੀ ਲੂਣ ਭਰਿਆ ਹੋਇਆ ਸੀ। ਉਹ ਮੁੜ ਕੇ ਆਏ, ਆਣ ਕੇ ਮਾਫ਼ੀ ਮੰਗੀ। ਔਰ ਜ਼ਾਹਿਰ ਹੈ ਕਿ ਦਰਵੇਸ਼ ਜਿਹੜਾ ਉਹ ਬਦਦੁਆ ਤਾਂ ਨਹੀਂ ਦਿੰਦਾ, ਲੇਕਿਨ ਦਰਵੇਸ਼ ਦੀ ਜ਼ਬਾਨੋਂ ਕਹੀ ਹੋਈ ਗੱਲ ਕੁਦਰਤ ਪੂਰੀ ਕਰ ਦਿੰਦੀ ਹੈ। ਅਤੇ ਫਿਰ ਉਹ ਦੁਬਾਰਾ ਉਹਨਾਂ ਦੀ ਸਾਰੀ ਜਿਹੜੀ ਲੂਣ ਬਣਿਆ ਹੋਇਆ ਸੀ ਚੀਨੀ ਬਣ ਗਈ, ਅਤੇ ਐਸੇ ਲੋਕ ਉਹਨਾਂ ਨੂੰ ਗੰਜ ਸ਼ਕਰ ਦੇ ਨਾਂ ਨਾਲ ਯਾਦ ਕਰਨ ਲੱਗ ਪਏ। ਅਤੇ ਸਾਡੇ ਨਾਲ ਉਸਤਾਦ ਤਾਹਿਰ ਇਕਬਾਲ ਨੇ, ਅਸੀਂ ਦੁਬਾਰਾ ਉਹਨਾਂ ਨਾਲ ਚੱਲਦੇ ਹਾਂ ਔਰ ਦੇਖਦੇ ਹਾਂ ਹੁਣ ਉਹ ਸਾਨੂੰ ਬਾਬਾ ਫਰੀਦ ਦਾ ਕਿਹੜਾ ਕਲਾਮ ਸੁਣਾਉਂਦੇ ਨੇ। ਜੀ ਤਾਹਿਰ ਫਰੀਦਾ ਟੁਰਿਆ ਟੁਰਿਆ ਜਾ, ਫਰੀਦਾ ਟੁਰਿਆ ਟੁਰਿਆ ਜਾ, ਫਰੀਦਾ ਟੁਰਿਆ ਟੁਰਿਆ ਜਾ, ਟੁਰਿਆ ਟੁਰਿਆ ਜਾ, ਫਰੀਦਾ ਟੁਰਿਆ ਟੁਰਿਆ ਜਾ। ਜੇ ਕੋਈ ਮਿਲ ਜਾਏ ਬਖਸ਼ਿਆ ਹੋਇਆ, ਜੇ ਕੋਈ ਮਿਲ ਜਾਏ ਬਖਸ਼ਿਆ ਹੋਇਆ, ਤੂੰ ਵੀ ਬਖਸ਼ਿਆ ਜਾ, ਫਰੀਦਾ ਟੁਰਿਆ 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 ਜਾ। ਜੇ ਕੋਈ ਮਿਲ ਜਾਏ ਬਖਸ਼ਿਆ ਹੋਇਆ,
ਬਖਸ਼ਿਆ ਜਾ ਫਰੀਦਾ ਟੁਰਿਆ ਟੁਰਿਆ ਜਾ ਫਰੀਦਾ ਟੁਰਿਆ ਟੁਰਿਆ ਜਾ ਟੁਰਿਆ ਟੁਰਿਆ ਜਾ ਫਰੀਦਾ ਟੁਰਿਆ ਟੁਰਿਆ ਜਾ ਫਰੀਦਾ ਟੁਰਿਆ ਟੁਰਿਆ ਜਾ ਫਰੀਦਾ ਟੁਰਿਆ ਟੁਰਿਆ ਜਾ ਜੀ ਸ਼ਬਾਨਾ ਅੱਬਾਸ ਸਾਡੀ ਬੜੀ ਲਾਡਲੀ ਬਹੁਤ ਹੀ ਪਿਆਰੀ ਗੁਲੂਕਾਰਾ ਬਹੁਤ ਮਾਸ਼ਾਅੱਲਾ ਸੂਫੀਆਨਾ ਕਲਾਮ ਦੀ ਗਾਇਕੀ ਵਿੱਚ ਉਹਨਾਂ ਨੇ ਬੜਾ ਕਮਾਲ ਹਾਸਿਲ ਕੀਤਾ ਨਾਤ ਬੜੀ ਸੋਹਣੀ ਪੜ੍ਹਦੀਆਂ ਨੇ ਹਮਦ ਬੜੀ ਸੋਹਣੀ ਪੜ੍ਹਦੀਆਂ ਨੇ ਔਰ ਬਾਬਿਆਂ ਦਾ ਕਲਾਮ ਹੀਰ ਦਾ ਉਹਨਾਂ ਦਾ ਬੜਾ ਖਾਸ ਇੱਕ ਅੰਦਾਜ਼ ਹੈ ਔਰ ਰੱਬ ਨੇ ਬੜਾ ਕਰਮ ਉਹਨਾਂ ਦੀ ਕੀਤਾ ਕਿ ਉਹਨਾਂ ਦੀ ਆਵਾਜ਼ ਵਿੱਚ ਇੱਕ ਬਰਕਤ ਰੱਖੀ ਇੱਕ ਤਾਸੀਰ ਰੱਖੀ ਹੈ ਅਤੇ ਅਸੀਂ ਹੁਣ ਸ਼ਬਾਨਾ ਅੱਬਾਸ ਕੋਲੋਂ ਬਾਬਾ ਫਰੀਦ ਦਾ ਕੋਈ ਕਲਾਮ ਸੁਣਦੇ ਹਾਂ ਔਰ ਬਾਬਾ ਫਰੀਦ ਦੇ ਹਵਾਲੇ ਨਾਲ ਇਹ ਪ੍ਰੋਗਰਾਮ ਹੋ ਰਿਹਾ ਅੱਜ ਕੱਲ੍ਹ ਬਾਬਾ ਫਰੀਦ ਦੇ ਦਰਬਾਰ 'ਤੇ ਉਰਸ ਮੁਬਾਰਕ ਦੀਆਂ ਤਕਰੀਬਾਤ ਜਾਰੀ ਨੇ ਸ਼ਬਾਨਾ ਕੀ ਤੁਸੀਂ ਸੁਣਾ ਰਹੇ ਹੋ ਜੀ ਮਾਸ਼ਾਅੱਲਾ ਸ਼ਬਾਨਾ ਅੱਬਾਸ ਨੇ ਬਹੁਤ ਹੀ ਸੋਹਣਾ ਕਲਾਮ ਪੇਸ਼ ਕੀਤਾ ਔਰ ਹੁਣ ਆਖਿਰ ਵਿੱਚ ਮੈਂ ਗੁਜ਼ਾਰਿਸ਼ ਕਰਨੀ ਹਾਂ ਜ਼ਰਤਾਸ਼ ਹੁਸੈਨ ਔਰਾਂ ਨੂੰ ਤਸ਼ਰੀਫ ਲਿਆਉਣ ਔਰ ਬਾਬਾ ਫਰੀਦ ਦਾ ਕਲਾਮ ਪੇਸ਼ ਕਰਨ ਇੱਕ ਵੱਲ ਪੈਂਦਾ ਤੱਕ
ਸੋ ਸੋ ਵਲ ਪੈਣਾ ਇੱਕ ਵਲ ਪੈਣਾ ਕਰਨਾ ਜੇ ਸੋ ਸੋ ਵਲ ਪੈਣਾ ਇੱਕ ਵਲ ਪੈਣਾ ਕਰਨਾ ਜੇ ਸੋ ਸੋ ਵਲ ਪੈਣਾ ਇੱਕ ਵਲ ਪੈਣਾ ਤੱਕਣਾ ਜੇ ਸੋ ਸੋ ਵਲ ਪੈਣਾ ਇੱਕ ਵਲ ਪੈਣਾ ਤੱਕਣਾ ਜੇ ਸੋ ਸੋ ਵਲ ਪੈਣਾ ਇੱਕ ਵਲ ਪੈਣਾ ਤੱਕਣਾ ਇੱਕ ਵਲ ਪੈਣਾ ਤੱਕਣਾ ਜੇ ਸੋ ਸੋ ਵਲ ਪੈਣਾ ਕਰੀਦਾ ਇੱਕ ਵਲ ਪੈਣਾ ਤੱਕਣਾ ਜੇ ਸੋ ਸੋ ਵਲ ਪੈਣਾ ਇੱਕ ਵਲ ਪੈਣਾ ਤੱਕਣਾ ਜੇ ਸੋ ਸੋ ਵਲ ਪੈਣਾ ਇੱਕ ਵਲ ਪੈਣਾ ਤੱਕਣਾ ਜੇ ਸੋ ਸੋ ਵਲ ਪੈਣਾ ਇੱਕ ਵਲ ਪੈਣਾ ਤੱਕਣਾ ਜੇ ਸੋ ਸੋ ਵਲ ਪੈਣਾ ਇੱਕ ਵਲ ਪੈਣਾ ਤੱਕਣਾ ਇੱਕ ਵਲ ਪੈਣਾ ਤੱਕਣਾ ਜੇ ਸੋ ਸੋ ਵਲ ਪੈਣਾ ਫਰੀਦਾ ਇੱਕ ਵਲ ਪੈਣਾ ਤੱਕਣਾ ਜੇ ਸੋ ਸੋ ਵਲ ਪੈਣਾ ਇੱਕ ਵਲ ਪੈਣਾ ਤੱਕਣਾ ਜੇ ਸੋ ਸੋ ਵਲ ਪੈਣਾ ਪੈਂਦਾ ਤੱਕਣਾ ਤੇ ਸੋ ਸੋ ਵਲ ਪੈਂਦਾ ਇੱਕ ਵਲ ਪੈਂਦਾ ਤੱਕਣਾ ਤੇ ਸੋ ਸੋ ਵਲ ਪੈਂਦਾ ਇੱਕ ਵਲ ਪੈਂਦਾ ਤੱਕਣਾ ਤੇ ਸੋ ਸੋ ਵਲ ਪੈਂਦਾ ਇੱਕ ਵਲ ਪੈਂਦਾ ਤੱਕਣਾ ਤੇ ਸੋ ਸੋ ਵਲ ਪੈਂਦਾ ਫਰੀਦਾ ਇੱਕ ਵਲ ਪੈਂਦਾ ਤੱਕਣਾ ਤੇ ਸੋ ਸੋ ਵਲ ਪੈਂਦਾ ਪੈਂਦਾ ਤੱਕਣਾ ਤੇ ਸੋ ਸੋ ਵਲ ਪੈਂਦਾ ਫਰੀ
ਦਾ ਇੱਕ ਵੱਲ ਪੈਂਦਾ ਤੱਕਣਾ ਤੇ ਸੌ ਸੌ ਵੱਲ ਪੈਂਦਾ ਇੱਕ ਵੱਲ ਪੈਂਦਾ ਤੱਕਣਾ ਤੇ ਸੌ ਸੌ ਵੱਲ ਪੈਂਦਾ ਇੱਕ ਵੱਲ ਪੈਂਦਾ ਤੱਕਣਾ ਤੇ ਸੌ ਸੌ ਵੱਲ ਪੈਂਦਾ ਇੱਕ ਵੱਲ ਪੈਂਦਾ ਤੱਕਣਾ ਤੇ ਸੌ ਸੌ ਵੱਲ ਅੱਜ ਅਸੀਂ ਬਾਬਾ ਫਰੀਦ ਨੂੰ ਯਾਦ ਕਰਦੇ ਹਾਂ ਉਹਨਾਂ ਦੇ ਸ਼ਲੋਕਾਂ ਰਾਹੀਂ ਆਪਣੇ ਸੁਣਨ ਵਾਲਿਆਂ ਨੂੰ ਇਲਮ ਮਾਰਫਤ ਹੱਕ ਸੱਚ ਦੀ ਉਹ ਗੱਲ ਜਿਹੜੀ ਕਿ ਬਾਬਾ ਫਰੀਦ ਨੇ ਟੋਰੀ ਸੀ ਔਰ ਅੱਜ ਤਾਈਂ ਸੂਫੀ ਉਸੇ ਗੱਲ ਨੂੰ ਲੈ ਕੇ ਅੱਗੇ ਵੱਧ ਰਹੇ ਨੇ ਉਹ ਸੁਣਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਜਿਹੜਾ ਉਹਨਾਂ ਦਾ ਕਲਾਮ ਹੈ ਜਦੋਂ ਉਹ ਸੁਣਿਆ ਜਾਏ ਅਤੇ ਜੋ ਕੈਫੀਅਤ ਦਿਲ 'ਤੇ ਤਾਰੀ ਹੁੰਦੀ ਹੈ ਉਹ ਗੱਲਬਾਤ ਰਾਹੀਂ ਨਹੀਂ ਕਰ ਸਕਦੇ ਅਸੀਂ ਉਹਨਾਂ ਦੇ ਕਲਾਮ ਦੀਆਂ ਹਜ਼ਾਰ ਹਵਾਲਿਆਂ ਨਾਲ ਤਸ਼ਰੀਹ ਕਰ ਸਕਦੇ ਹਾਂ ਕਿਉਂ ਜੇ ਹਰ ਸ਼ਲੋਕ ਇੱਕ ਕਹਾਣੀ ਵਾਂਗ ਹੈ ਇੱਕ ਨਾਵਲ ਵਾਂਗ ਹੈ ਜਿਹਦੇ ਵਿੱਚੋਂ ਕਈ ਮਾਨੀ ਦੀਆਂ ਸਤਾਂ ਜਿਹੜੀਆਂ ਨੇ ਉਹ ਮੌਜੂਦ ਨੇ ਬੰਦਾ ਜਿੱਥੋਂ ਤੱਕ ਗੋਹ ਕਰੇ ਉਹਦੀ ਸੂਝ ਦੀ ਜਿੱਥੋਂ ਤੀਕਰ ਮੰਜ਼ਿਲ ਹੋਵੇ ਉੱਥੇ ਤੀਕਰ ਉੱਪਰ ਸਕਦਾ ਹੈ ਲੇਕਿਨ ਇਹ ਗੱਲ ਤਾਂ ਹੈ ਕਿ ਬਾਬਾ ਫਰੀਦ ਖਿਦਮਤ ਖਲਕ ਅਤੇ ਇਨਸਾਨੀਅਤ 'ਤੇ ਯਕੀਨ ਰੱਖਦੇ ਸਨ ਵਾਹਦਤੁਲ ਵਜੂਦ ਦੇ ਫਲਸਫੇ 'ਤੇ ਉਹਨਾਂ ਦਾ ਯਕੀਨ ਸੀ ਔਰ ਉਹਨਾਂ ਨੇ ਸਾਰੀ ਹਯਾਤੀ ਇਨਸਾਨੀਅਤ ਦੀ ਜੁੜਤ ਦੀ ਗੱਲ ਕੀਤੀ ਉਹ ਇਨਸਾਨੀਅਤ ਦੀ ਤਕਸੀਮ ਦੇ ਮੰਨਣ ਵਾਲੇ ਨਹੀਂ ਸਨ ਇਸ ਲਈ ਉਹਨਾਂ ਨੇ ਆਪਣੇ ਕਲਾਮ ਵਿੱਚ ਜਿਹੜਾ ਇਖਲਾਕੀ ਨਿਜ਼ਾਮ ਸਾਨੂੰ ਦਿੱਤਾ ਹੈ ਉਹਦੇ ਮੁਤਾਬਕ ਇਹ ਦੁਨੀਆ ਮਿਟਣ ਵਾਲੀ ਹੈ ਇਹਦੀ ਕੋਈ ਹਕੀਕਤ ਨਹੀਂ ਹੈ ਔਰ ਹਰ ਇਨਸਾਨ ਇੱਕ ਮਹਿਮਾਨ ਵਾਂਗੂ ਇੱਥੇ ਆਉਂਦਾ ਔਰ ਉਹਨੇ ਮੁੜ ਕੇ ਚਲਿਆ ਜਾਣਾ ਹੈ ਇਸ ਲਈ ਅਗਲੀ ਜ਼ਿੰਦਗੀ ਦਾ ਖਿਆਲ ਕਰਨਾ ਚਾਹੀਦਾ ਔਰ ਜਦੋਂ ਤੱਕ ਇਸ ਜੀਵਨ ਵਿੱਚ ਵੀ ਰਹੀਏ ਅਤੇ ਉਹਨੂੰ ਵੀ ਭਰਪੂਰ ਆਪਣੇ ਅਮਲ ਨਾਲ ਚੰਗਾ ਬਣਾਉਣ ਦੀ ਕੋਸ਼ਿਸ਼ ਕਰੀਏ ਬਾਬਾ ਫਰੀਦ ਨੇ ਅਰਬੀ ਫਾਰਸੀ ਔਰ ਦੂਜੇ ਅਲੂਮ ਸਿੱਖੇ ਉਹਨਾਂ ਨੇ ਬਰੇ ਸਗੀਰ ਤੋਂ ਇਲਾਵਾ ਖਿਰਾਸਾਨ ਇਰਾਨ ਮੱਕਾ ਮੁਅਜ਼ਮਾ ਇਰਾਕ ਮਦੀਨਾ ਮੁਨੱਵਰਾ ਦੀ ਜ਼ਿਆਰਤ ਕੀਤੀ ਉੱਥੇ ਦੇ ਆਲਮਾ ਫਾਜ਼ਲਾਂ ਕੋਲੋਂ ਉਹਨਾਂ ਦੀ ਮਜਲਸਾਂ 'ਚ ਬਹਿ ਕੇ ਇਲਮ ਹਾਸਿਲ ਕੀਤਾ ਫਿਰ ਹਜ਼ਰਤ ਖਾਜਾ ਕੁਤਬੁਦੀਨ ਬਖਤਿਆਰ ਕਾਕੀ ਮੁਲਤਾਨ ਆਏ ਅਤੇ ਉਹਨਾਂ ਦੇ ਭਾਗ ਜਾਗ ਗਏ ਬਾਬਾ ਫਰੀਦ ਨੂੰ ਉਹਨਾਂ ਦੀ ਸੋਭਤ ਮੁਯੱਸਰ ਹੋਈ ਅਤੇ ਉਹਨਾਂ ਦੀ ਦਿਲ ਦੀ ਕੈਫੀਅਤ ਜ਼ਾਹਿਰ ਹੋਈ